ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੈਲਕਮ ਬੈਕ ਟੂ ਕਿਸਾਨ ਇਨ ਨੀਡ। ਆਪਾਂ ਪਹਿਲੀ ਵਾਰੀ ਇਹ ਇਵੈਂਟ ਕਰ ਰਹੇ ਹਾਂ ਐਂਡ ਸਿੱਖ ਚੈਨਲ ਦਾ ਧੰਨਵਾਦ ਕਰੀਏ ਜੋ ਕਿ ਫ੍ਰੀ ਆਫ ਚਾਰਜ ਸਾਡੀ ਸਪੋਰਟ ਕਰ ਰਹੇ ਇਹਦੇ ਦੇ ਵਿੱਚ। YouTube ਵਾਲੇ ਵੀ ਉਹਨਾਂ ਨੂੰ ਵੀ ਆਪਾਂ ਧੰਨਵਾਦ ਕਰ ਦਈਏ। ਬਾਕੀ ਹੋਰ ਬੜੇ ਲੋਕਾਂ ਦਾ ਧੰਨਵਾਦ ਕਰਨ ਵਾਲਾ ਹੈਗਾ ਆ, ਉਹ ਵੀ ਉਹਨਾਂ ਦੇ ਨਾਂ ਪੜਾਂਗੇ। ਬਟ ਫਿਲਹਾਲ ਮੇਰੇ ਨਾਲ ਸਟੂਡੀਓ 'ਚ ਗੈਸਟ ਆਏ ਹੋਏ ਆ। ਮੈਂ ਇਹਨਾਂ ਬਾਰੇ ਕੀ ਕਹਿ ਸਕਦਾ, ਮੈਂ ਇਹ ਕਹਿ ਸਕਦਾ ਯਾਰ ਮੇਰਾ ਘੋੜੇ ਫਰਕ ਆ ਕਿਉਂਕਿ ਇਹਨਾਂ ਨੇ ਉਸ ਗੀਤ ਤੋਂ ਕਾਫੀ ਮਸ਼ਹੂਰ ਹੋਏ ਆ ਅਤੇ ਆਪਣੇ ਇੱਥੇ ਲੰਡਨ ਤੋਂ ਹੀ ਆ। ਆਪਾਂ ਸਾਰੀ ਦਿਹਾੜੀ ਤੁਹਾਨੂੰ ਹੁਣ ਬਰਮਿੰਘਮ ਵਾਲੇ ਦਿਖਾ ਲਏ ਆ ਅਤੇ ਲੰਡਨ ਵਾਲੇ ਹੁਣ ਥੋੜ੍ਹੇ ਆਏ ਇੱਥੇ ਤਾਂ ਗੱਜੇ ਵੱਜੇ ਹੈਗੇ ਆ। ਅਤੇ ਬੜੀ ਖੁਸ਼ੀ ਆ ਕਿ ਸਾਡੇ ਦਵਿੰਦਰ ਸਿੰਘ ਧਾਲੀਵਾਲ, ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਬੈਨੀ ਧਾਲੀਵਾਲ ਸਾਡੇ ਨਾਲ ਜੁੜੇ ਆ। ਨਾਟ ਓਨਲੀ ਇਜ਼ ਏ ਸਿੰਗਰ ਬਟ ਆਪਾਂ ਇਹ ਇੰਟਰਨੈਸ਼ਨਲ ਕਬੱਡੀ ਸਟਾਰ ਵੀ ਰਹੇ ਆ। ਇੰਗਲੈਂਡ ਲੈਵਲ 'ਤੇ ਨੈਸ਼ਨਲ ਲੈਵਲ 'ਤੇ ਇਹਨਾਂ ਨੇ ਖੇਲਿਆ ਹੈਗਾ ਆ, ਇੱਥੇ ਦੇ ਜੰਪਲ ਹੋ ਕੇ। ਸੋ ਬੈਨੀ, ਵੈਲਕਮ ਟੂ ਦ ਸ਼ੋ। ਥੈਂਕ ਯੂ ਗਾਇਜ਼ ਫॉर ਹੈਵਿੰਗ ਮੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਤੇ ਇਟਸ ਗ੍ਰੇਟ ਟੂ ਬੀ ਅ ਪਾਰਟ ਆਫ ਦਿਸ ਇਵੈਂਟ ਐਂਡ pleasure to be here. Benny, I've followed your Twitter closely and ਆਪਾਂ ਇੱਕ ਦੂਜੇ ਨੂੰ ਕਰਦੇ ਹਾਂ follow and I've seen you've been quite vocal in your support for farmers. ਆਪਾਂ ਕਈ ਸਾਡੇ ਜੋ ਸਟਾਰਸ ਹੈਗੇ ਆ, ਸਿੰਗਰਸ ਹੈਗੇ ਆ and UK ਵਾਲੇ ਵੀ have been quite vocal in their support. You're one of them. ਆਪਾਂ ਦੇਖਿਆ, why does this affect you so much? Why have you been so vocal about it? ਆਪਣਾ we can start from ਆਪਣਾ ਪਿਛੋਕੜ। although we're born here but as we've spoken in previous interviews, ਆਪਣਾ we've been going back to Punjab since the age of 7. ਤੇ apart from being born there, we've done all the ਮੱਝਾਂ 'ਚ ਮੱਝਾਂ ਚੋਈਆਂ ਛੱਪੜਾਂ 'ਚ ਨਹਾਏ ਆ, ਖੇਤਾਂ 'ਚ ਮਾੜਾ ਮੋਟਾ ਕਹੀਂ ਵੀ ਵਾਹੀ ਆ ਜਿੰਨਾ ਕੁ just for fun at the time. So ਆਪਣਾ we got a lot of love back home, we got family back home. So ਜਿਵੇਂ 2-3 ਮਹੀਨੇ ਆਪਾਂ ਰਹੇ ਵੀ ਆ ਉੱਥੇ ਜਾ ਕੇ, as you mentioned ਕਬੱਡੀ ਵੀ ਆਪਾਂ ਜਾ ਕੇ ਖੇਡੀ ਆ। So we've got that attachment there. Years later we started singing, going back to Punjab. So we've been into the the farming side, we've seen it all happening. So to see what's going on it's very upsetting. ਮੈਂ ਪਰਸਨਲੀ ਤੁਹਾਡੀ ਫੈਮਿਲੀ ਨੂੰ ਕਾਫੀ ਅੱਛੀ ਤਰ੍ਹਾਂ ਜਾਣਦਾ ਹਾਂ ਅਤੇ I know your mum and dad quite well and you don't know but ਆਪਾਂ ਗੱਲ ਕਰਦੇ ਰਹਿੰਦੇ ਫੇਸਬੁੱਕ 'ਤੇ ਤੇਰੇ ਬਾਰੇ। ਜਦ ਮੁੰਡਾ ਬੜਾ ਨੋਟੀ ਬੋਏ ਹੈ ਦੇਖੋ ਹੈ, ਪਰ ਆਪਾਂ ਇਹ I know ਕਿ ਤੇਰੀ ਪਾਲਣਾ ਜਿਹੜੀ ਹੋਈ ਆ ਕਾਫੀ ਦੇਸੀ ਅਪਬ੍ਰਿੰਗਿੰਗ 'ਤੇ ਹੋਈ ਹੈ ਨਾ, ਅਤੇ ਜੋ ਪੰਜਾਬੀ ਇਜ਼ ਵੈਰੀ ਗੁੱਡ and that's because they're hanging around with the kabaddi crew. ਹੈ ਤੁਸੀਂ ਆਲਸੋ ਪੰਜਾਬ ਦੇ ਜੋ ਲੈਜੈਂਡ ਹੈਗੇ ਆ ਕਬੱਡੀ ਦੇ, ਹਰਜੀਤ ਬਰਾੜ, ਉਹਨਾਂ ਦੇ ਤੁਸੀਂ ਸ਼ਾਗਿਰਦ ਹੋ, ਉਹਨਾਂ ਤੋਂ ਤੁਸੀਂ ਕਬੱਡੀ ਸਿੱਖੀ ਆ। ਤੁਹਾਡੀ ਕਬੱਡੀ ਤੁਸੀਂ ਇੱਥੇ ਖੇਲੀ ਆ, ਬਹੁਤ ਅੱਛੇ ਲੈਵਲ 'ਤੇ ਤੁਸੀਂ ਖੇਲੀ ਆ। there's 2 or 3 of you ਜਿਹੜੇ ਬੱਚਿਆਂ ਨੇ ਇੱਥੋਂ 4 ਜਿੱਦਾਂ ਜੀਤੀ ਕੂਨਰ ਹੋ ਗਿਆ, ਖੁੱਲ ਹੋ ਗਿਆ ਸਾਡਾ ਮੁੰਡਾ ਹੈ ਨਾ, ਇੱਕ ਤੁਸੀਂ ਹੋ ਗਏ and there's quite a few of you ਜਿਨ੍ਹਾਂ ਨੇ ਇੱਥੇ ਜੰਪਲ ਹੋ ਕੇ ਬਾਰਕਿੰਗ ਤੋਂ ਟਵਿਨਸ ਹੁੰਦੇ ਸੀ, ਭਰਾ ਹੁੰਦੇ ਸੀ ਦੋਨੋਂ। ਸੋ ਉਹ ਹਾਂ ਸੁਖਬੀਰੇ ਹੋਣੀ, ਬਾਸੀ ਬ੍ਰਦਰਸ, ਉਹ ਯਾਨੀ ਇੱਥੇ ਜੰਪਲ ਕੇ ਤੁਸੀਂ ਕਬੱਡੀ ਦੇ ਵਿੱਚ ਰਹੇ ਆ। where someone like us would think, why do I want to play kabaddi for? I don't get paid, my heart get breaking for nothing. I'm in an atmosphere all day ਜਿੱਥੇ ਥੋੜ੍ਹਾ ਬਹੁਤਾ ਦਾਰੂ ਪੱਤਾ ਵਗੈਰਾ ਸਾਰਾ ਚੱਲਦਾ and all I hear is ਗਾਲਾਂ 24 ਘੰਟੇ when I'm playing the match. ਕੋਈ ਨਹੀਂ ਕਹਿੰਦਾ ਕਿ ਸ਼ਾਬਾਸ਼, ਸਾਰੇ ਗਾਲਾਂ ਹੀ ਕੱਢਦੇ ਆ ਕਿ ਭਾਵੇਂ ਤੁਸੀਂ ਮੈਚ ਜਿੱਤ ਕੇ ਵੀ ਆਓ ਕਿ ਨਹੀਂ ਯਾਰ ਤੂੰ ਜ਼ਿਆਦਾ ਵਧੀਆ ਕਰ ਸਕਦਾ ਸੀ। Why did you do that? Why would someone born and bred go into that? It was it actually comes back from my mummy, Peter Bing ਤੇ Michael. They used to ਇਹ ਖੇਡਦੇ ਸੀ ਈਰਥਲੀ ਕਬੱਡੀ ਕਬੱਡੀ। So as us being, we were brought up in that sort of environment, ਮਾਹੌਲ ਦੇ ਵਿੱਚ। ਮਾਹੌਲ ਰੱਖ ਲਓ। So ਜਿੰਨੇ ਵੀ ਆਪਣਾ ਭਾਜੀ ਬੁਲੇ ਅਰਗੇ, obviously they are much seniors to us, but them guys used to be playing in that. So ਆਪਾਂ ਜਿਹੜੇ ਵੀ ਟੂਰਨਾਮੈਂਟ ਹੋਣਾ, ਆਪਾਂ ਹਰ ਇੱਕ ਟੂਰਨਾਮੈਂਟ 'ਤੇ ਜਾਣਾ ਦੇਖਣ ਸਾਰਿਆਂ ਨੂੰ। ਤੇ so like I said, ਆਪਾਂ ਕੋਈ ਮੈਚ ਛੱਡਿਆ ਨਹੀਂ as a kid. We used to do the races and it was amazing. That must have been long days, man. That was brilliant. It was amazing days. And then from there, when we went back to Punjab, like my first time, we realised ਆਪਣੇ ਪਿੰਡ ਦੀ ਵੀ ਟੀਮ ਆ, and then that's where I bumped into ਆਪਣਾ ਉਸਤਾਦ ਹਰਜੀਤ ਬਰਾੜ ਬਾਜਾ ਖਾਨਾ, and then it just went from there. I was a bit overweight, so there's another reason to lose a bit of weight, so I started going back
He trimmed you down really well. Oh, yeah. ਤੇ ਐਂ ਸ਼ਾਂਤੀ ਕਰ ਦਿੱਤੀ got to be ਬਹੁਤ ਨੇ ਚੰਗੀ ਤਰ੍ਹਾਂ ਹੈ ਨਾ But because I yeah. remember seeing you at your peak I'd be a proper like ਹੈ ਨਾ ਉੱਦਾਂ ਦਾ ਸਰੀਰ ਕਦੇ ਬੜਿਆ ਹੀ ਨਹੀਂ ਮੁੜ ਕੇ ਹੁਣ ਨਹੀਂ ਬਣਨਾ ਹੁਣ ਨਹੀਂ ਬਣਨਾ ਹੁਣ ਵਿਆਹ ਵੀ ਹੋ ਗਿਆ ਠੀਕ ਹੈ ਨਿਆਣੇ but yeah so ਤੁਹਾਡਾ ਪਹਿਲਾਂ ਹੀ ਪੰਜਾਬ ਪ੍ਰਤੀ ਕਾਫੀ ਕੁਛ ਹੈ ਤੁਸੀਂ ਉਹ ਮਾਹੌਲ ਦੇਖਿਆ ਉਹ ਟੱਬਰ ਦੇਖੇ ਆ ਬਾਅਦ ਫਿਰ ਮੁੜ ਕੇ ਕਲਾਕਾਰ ਲੈਣ ਚ ਆ ਗਏ and blessed to say that ਆਪਣਾ ਕੰਮ ਇੰਡੀਆ ਵਧੀਆ ਚੱਲ ਰਿਹਾ ਸੀਗਾ so then that was another ਬਹਾਨਾ going back to Punjab ਆਪਾਂ ਪੰਜਾਬ ਤੁਸੀਂ ਕਾਫੀ ਜਾਂਦੇ ਸੀ yeah ਮਹੀਨੇ ਚ ਕਈ ਵਾਰੀ 3 ਗੇੜੇ ਵੀ ਲੱਗਦੇ ਰਹੇ so we spent a lot of our life in Punjab and then to see what's going on today ਤੁਸੀਂ ਕਿਸਾਨਾਂ ਬਾਰੇ ਕੀ ਦੇਖਿਆ what's the reality of the because ਇੱਕ ਪਾਸੇ ਤੁਸੀਂ ਗਾਣੇ ਗਾਉਂਦੇ ਆ ਕਿ ਆਪਾਂ ਜੱਟ ਇੱਦਾਂ ਆ ਆਪਾਂ ਬੰਦੂਕਾਂ ਗੱਡੀਆਂ ਪਜੇਰੋਆਂ ਜਿਪਸੀਆਂ ਨੋਲ ਦਾ ਇੱਕ ਪਾਸੇ ਇਹ ਕਿਸਾਨ ਕਹਿ ਰਹੇ ਕਿ ਸਾਡੇ we can't make a living ਹੈ ਨਾ so how I mean for that is it you who are misrepresenting or is it they who are misrepresenting or is there a middle line somewhere what is it it's total it's not what we sing so ਜੋ ਤੁਸੀਂ ਗਾਉਂਦੇ ਹੋ ਸਹੀ ਨਹੀਂ ਜੋ ਮੇਰੇ ਲਈ ਸਹੀ ਆ ਤੇਰੀ ਸਹੀ ਆ ਅੱਛਾ ਬਾਕੀ ਮਾੜੇ ਆ but on a serious note it's not what they say you know what I mean we ਆਪਾਂ ਬੜੇ ਐਸ਼ ਕਰ ਰਹੇ ਹਾਂ as we know it's hard out there ਕਿਸਾਨਾਂ ਦਾ ਮਸੀ hand to mouth bread to mouth ਜਿਵੇਂ ਕਹਿੰਦੇ ਆ you know what I mean ਮਸੀ ਸਰ ਰਿਹਾ at the moment I actually felt it myself ਜਦੋਂ ਆਪਾਂ ਜਾਣਾ the prices out there were super high anyway generally ਆਮ ਬੰਦਾ little things I used to notice for instance just a can of Red Bull example 120 ਰੁਪਈਆਂ ਦਾ ਯਾਰ Red Bull ਦਾ can that's 120 the 120 ਜੇ ਦੇਖਿਆ ਜਾਵੇ ਆਮ ਬੰਦਾ ਕਿੱਥੋਂ ਪੀਜੂਗਾ ਵੈਸੇ ਗੱਲ ਕਰ ਰਹੇ so ਮਹਿੰਗਾਈ is super high anyway ਤੇ ਲੋਕੀ just then you ask a question ਵੀ ਬਾਹਰ ਕਿਉਂ ਜਾ ਰਹੇ ਮੁੰਡੇ ਹੁਣ ਕਰਨ ਕੀ this is the reason why they're going because ਕਰ ਨਹੀਂ ਰਿਹਾ ਤੇ and then obviously on top of what's ਜਿਹੜਾ ਹੁਣ ਕਿਸਾਨ ਵਾਲਾ they're just like manjan nu fer ਰਿਹਾ from what I've seen I've been following it since day dot every day and I've seen you've been tweeting and you're quite vocal about it the YouTube ਤੇ ਦੇਖ ਰਿਹਾ ਜਿੰਨਾ ਕਿ ਮੈਂ ਤੋਂ ਹੁੰਦਾ I mean I've known of a couple of Kyrgyz Deep Argis I've tried to get in touch ਜਸ ਨਾਲ ਵੀ ਮੈਂ ਗੱਲ ਕਰ ਰਿਹਾ but if you know the honest truth ਆਪਾਂ ਨੂੰ ਤਾਂ ਸਮਝ ਨਹੀਂ ਆ ਰਿਹਾ ਕਿ exactly this politics is ਇੰਨੀ ਡੂੰਗੀ ਆ it's over our head it is I mean I'll openly say that ਕਈ ਵਾਰੀ ਇੱਕ ਬੰਦਾ ਮੈਨੂੰ ਸਹੀ ਲੱਗ ਗਿਆ ਦੂਜੇ ਦਿਨ ਮੈਂ ਕਹਿ ਰਿਹਾ ਨਹੀਂ ਵੀ ਇਹ ਗਲਤ ਹੈ because it's so complex and the dynamics change all the time and I know you're quite ਕਿ ਇਹਦੇ ਬਾਰੇ vocal and you're quite ਉਤਸ਼ਾਹ ਆ and ਅੱਜ ਤੁਸੀਂ ਆਏ ਆ ਸਿੰਗਰ ਸਾਡੇ ਕੋਲ ਲਾਈਵ ਆਇਆ ਕੋਈ ਚਾਰ ਬੋਲੀ ਸੁਣਾ ਦੇ how you feel about the situation how would you sum it up I get a lot of people ਮੈਨੂੰ ਕਹਿ ਰਹੇ ਸੀ ਕਿ ਵੀ ਮੈਨੂੰ ਲੱਗਦਾ ਤੂੰ ਇਕੱਲਾ ਹੀ ਹੈ ਜਿਹਨੇ ਕਿਸਾਨ ਤੇ ਹਾਲੇ ਗਾਣਾ ਨਹੀਂ ਕੀਤਾ ਤੇ honestly ਤੂੰ ਸਾਰਿਆਂ ਨੇ ਕੱਢ ਦਿੱਤੇ ਸਾਰਿਆਂ ਨੇ ਕੱਢੇ ਚ ਠੀਕ ਆ ਵਧੀਆ ਗੱਲ ਆ but for myself I was so really upset about it ਆਫੂ ਕੱਢਾਂਗੇ ਵੀ ਜਦੋਂ ਆਪਾਂ ਇਹ ਜੰਗ ਜਿੱਤ ਲਈ ਜਦੋਂ ਸਾਡੇ ਗੋਲ ਆਉਗੇ ਜਦੋਂ ਸਾਰੇ ਆਪਦੇ ਘਰਾਂ ਨੂੰ ਚੱਲ ਗਏ ਸੁੱਖ ਸ਼ਾਂਤ ਫਿਰ ਆਪਾਂ ਛੱਡਾਂਗੇ ਗਾਣਾ ਚਲੋ that's good ਤੇ ਹੁਣ ਮੈਂ ਸੋਚ ਰਿਹਾ ਹੁਣ ਹਰਜਾਬ ਨੇ ਕਹਿਣਾ ਗਾਣਾ ਇੱਕ ਸੁਣਾ ਮਾੜਾ ਮੋਟਾ ਤੂੰ ਮਾੜਾ ਦੋ ਟੱਪੇ ਜੇ ਭੁੱਲ ਗਿਆ ਕੋਈ ਗੱਲ ਨਹੀਂ ਆਪ ਮੈਂ ਜੁਆਇਨ ਕਰ ਲੂੰਗਾ ਆਪਾਂ ਢੋਲਕੀ ਛਾਣੇ ਵਾਲੇ ਮੈਂ ਹੀ ਆ ਜਾ ਫਿਰ ਹਾਂ ਸੁਣਾ ਦੇ ਹੱਥ ਪੈਰ ਹੈ ਨਹੀਂ ਜੀਣਾ ਲੋਕਾਂ ਦੇ ਉਹਨਾਂ ਦਾ ਵੀ ਪੇਟ ਤੇ ਇੱਕ ਪਰਦਾ ਐਸਾ ਕੌਣ ਜੱਗ ਉੱਤੇ ਦੱਸ ਦੇ ਜਿਹਦਾ ਵੀਰ ਮੇਰੇ ਆ ਨਹੀਂ ਸਰਦਾ ਹੋ ਬਸ ਰੱਬ ਹੀ ਨਾ ਵਹਿਰ ਕਿਤੇ ਕੱਢ ਜੇ ਬੰਦੇ ਤਾਂ ਮੂੰਹੋਂ ਨਾ ਖੋ ਲੈਣ ਲੱਗਿਆ ਹੋ ਇੱਥੇ ਕਿਸੇ ਦਾ ਨਹੀਂ ਕੰਮ ਰੁਕਦਾ ਤੂੰ ਕਾਕਾ ਕਿਹੜਿਆਂ ਭਲੇਖਿਆਂ ਚ ਰਹਿਣ ਲੱਗਿਆ ਤਾੜੀਆਂ ਬਈ ਵਾਹ you but yeah it's a track from my album I felt that ਜੋ ਪਰਮਾਤਮਾ ਕਰੂਗਾ ਵਧੀਆ ਹੀ ਕਰੂਗਾ so Benny ji thank you ਕਿ ਤੁਸੀਂ ਆਏ ਆ thank you for having me ਤੁਸੀਂ ਇੰਨੀ ਦੂਰੋਂ ਵੀ ਆਏ ਆ This is not nearby ਆਪਾਂ ਵੈਸਟ ਲੰਡਨ ਪੂਰੇ ਬੈਠੇ ਆ ਇੱਥੇ ਉਹ ਵੀ ਟੱਪ ਕੇ so thank you ਤੁਸੀਂ ਟਾਈਮ ਕੱਢ ਕੇ ਆਏ ਸਟੂਡੀਓ ਦੇ ਵਿੱਚ thank you guys for having me and keep on being vocal on Twitter ਆਪਾਂ ਆਪਣੀ ਆਵਾਜ਼ ਉਠਾਓ say your feelings and I say that to everybody there listen social media is your personal platform for you to express your personal feelings no one's got a right to tell you what to put on social media or what not they can argue with you they might not like it but ultimately it's your platform to see apne feelings pao don't be afraid get it out your system jo apni tusi gall karni khol ke karo main bhi karda Benny ਵੀ ਕਰਦਾ ਬਹੁਤ ਹੋਰ ਆਰਟਿਸਟ ਹੈਗੇ ਆ ਸਾਡੇ ਕੋਲ ਸਟੀਵ ਬੈਂਗੋਸ ਕਨਵਰ ਗਰੇਵਾਲ ਜੋ ਆਉਣੇ ਆ ਉਹ ਵੀ ਕਰਦੇ ਸੁਖਿੰਦਰ ਚਿੰਦਾ ਜੀ ਸਰਦਾਰਾ ਗਿੱਲ
ਇੰਨੇ ਵੱਡੇ ਵੱਡੇ ਲੋਕ ਜੋ ਹੈਗੇ ਆ ਉਹ ਨਹੀਂ ਡਰ ਰਹੇ ਐਂਡ ਇਟਸ ਨਾਟ ਜਸਟ ਅ ਪਲੇਟਫਾਰਮ ਫॉर ਬਿਗ ਪੀਪਲ ਇਟਸ ਅ ਪਲੇਟਫਾਰਮ ਫॉर एवरीवन ਤੁਸੀਂ ਆਪਣੀ ਜੋ ਹੈਗੀ ਆ ਆਵਾਜ਼ ਉਠਾਓ ਬਿਕੋਜ਼ ਇਫ ਯੂ ਡੋਂਟ ਆਵਾਜ਼ ਨਹੀਂ ਤੁਸੀਂ ਕਰਦੇ ਇਨਜਸਟਿਸ ਦੇ ਖਿਲਾਫ then what happens is injustice just becomes normal and it becomes normal and happens every day so ਉਹਦੇ ਵਿੱਚ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਤੁਸੀਂ ਆਵਾਜ਼ ਆਪਣੀ ਉਠਾਓ and get to know about the realities of the situation this next film ਜੋ ਆਪਾਂ ਤੁਹਾਨੂੰ ਦਿਖਾ ਲਿਆ is from toxification ਜੋ ਰਹਿਮਤ ਆਈ ਸੀ ਅੱਗੇ and she's going to come again in a few minutes in the meantime ਤੁਸੀਂ ਇਹ film ਦੇਖੋ and see the reality of how farmers live not what Benny Honey singing songs about farmers ਉਹ ਤਾਂ ਆਪ ਦੱਸ ਚੁੱਕੇ ਕਿ ਉਹ ਗਲਤ ਆ ਪਰ ਜੋ ਸਹੀ ਆ ਤੁਸੀਂ ਉਹ ਦੇਖੋ ਮਿਲਦੇ ਆ ਆਪਾਂ ਕਲਿੱਪ ਤੋਂ